अस्सलाम वालेकुम। वालेकुम सलाम। की करण आए मॉल से तुसी? हम लोग शॉपिंग शॉपिंग करण आए। नाल कौन कौन आया? मेरी खाला है, खाला के बच्चे और मदर है। अच्छा, लोर दे तुसी? हां जी। ਇਹ ਸੋਹਣੀ ਕੁੜੀ ਲੋੜਦੀ ਹੈ। ਅੱਛਾ, ਬਹੁਤ ਘੱਟ ਕੁੜੀਆਂ ਹੁੰਦੀਆਂ ਜਿਹੜੀਆਂ ਮੈਨੂੰ ਸੋਹਣੀਆਂ ਲੱਗਣ, ਹੈ ਨਾ? ਅਤੇ ਕਰਦੇ ਕੀ ਹੋ? ਮੈਂ ਸਟੱਡੀ ਕਰ ਰਹੀ ਹਾਂ ਪ੍ਰੀ ਲਾਅ। ਬੰਨਾ ਕੀ ਚਾਹੁੰਦੇ ਹੋ? ਵਕੀਲ ਇਨਸ਼ਾ ਅੱਲਾ। ਵਕੀਲ? ਯਾਰ ਕਿੱਡੀ ਸੋਹਣੀ ਆ, ਬੋਲਦੀ ਵੀ ਸੋਹਣੀ ਲੱਗਦੀ। ਸੋਹਣੀ ਕੁੜੀ ਆ, ਇਹ ਨਾ ਮੇਰੇ ਦਿਲ ਕਹਿੰਦਾ ਮੇਰੇ ਕੋਈ ਖਲੋਤੀ ਰਵੇ। ਅੱਛਾ, ਜੰਪਾ ਲੋੜਦੀ ਤੁਹਾਡੀ? ਜੀ, ਚੰਗੀ ਗੱਲ ਆ। ਕਿੰਨੇ ਭੈਣ ਭਰਾ ਤੁਸੀਂ? ਮੈਂ ਔਰ ਮੇਰੀ ਛੋਟੀ ਭੈਣ ਹੈ। ਉਹ ਜਿਹੜੀ ਛੋਟੀ? बिल्कुल छोटी। जी जी, 17 इयर्स का डिफरेंस है। इतना फर्क क्यों? वो अम्मा को पता। अच्छा, आओ ताड़ी मम्मा ने जिन्ना चुकिया जी है। पैर लगदी मम्मा लगदे नहीं थोड़ी। मां भी सोनी ते तीने ते सोनी होना ही होना। आया, चलो मेरा एक सवाल तुसी दसना वा के अपना नेशनल दरख्त कीरा ट्री कौन सा है? हिंट दे दे कोई। हरा हरा होता वा दरख्त? पता नहीं, नहीं पता। अच्छा, नेशनल फ्रूट, सब्जी, इन्हें चीजा का पता? नहीं नहीं, था नहीं पता। वकील लाजमी बनेगी हूँ? मैं यकीन है इन्होंने वकील बनना ही बनना वा। अच्छा, कोई शेर आता थोनू? शेर में इतना नहीं इंटरेस्ट। टिकटॉक बनाते हो? नहीं, वो भी नहीं। सोनी कुड़ी होके टिकटॉक नहीं बनाती? साहब लाओ, टिकटॉक क्यों नहीं बनाते? सारी कुड़ियां नु चाह हुंदा। फैमिली में नहीं कभी परमिशन नहीं है? नहीं। हां, ओदिया फैमिली है जी जिन्ना ने टिकटॉक ते पाबंदी लाई। अच्छा, ਤੁਸੀਂ ਕਿਸ ਦੇ ਕੇਸ ਲੜੂਗੇ? मैं मोस्टली इमिग्रेशन केसेस जो होते हैं, हमारी फैमिली में मोस्टली सारे लॉयर्स हैं, तो उसी को देख देख के इंस्पिरेशन मिली है। तो इंशाल्लाह। लॉयर्स ने? पापा भी लॉयर ने? बाबा भी हैं, चाचू भी हैं, तो फादर की साइड सारी वकील हैं। अच्छा, उन्होंने ज्यादा कभी तुसी पूछा कि सुलह कराइया है तलाका कराइया? सुलह ही देखी है। केड़ा वकील? तलाका ले वकील होंदे आ। अच्छा, ता तुहाडे कोल इह जा कोई केस आ गया? हर किस्म दा केस आ जांदा, ते तुसी की कोशिश करोगे सुलह होवे या पक्का हो जावे तलाक? दोनों साइडों से देखने पड़ते हैं, तो जो ज्यादा राइट पे होता है, फिर जो उसका हक होता है वो उसको देना होता है। आवी सही गल है। बहुत शुक्रिया जी, वधिया हो गया जी। अस्सलाम वालेकुम। वालेकुम सलाम जी। की करण आए तुसी मॉल च? शॉपिंग। नाल कौन कौन आया? नहीं, ओ बच्चे हैं, बच्चे शॉपिंग कर रहे हैं, मैं इधर हुआ है ना, आपको देखा तो इधर आ गया मैं। तुस मेरा शो देखदे हो जी? की काम करदे हो तुसी? मैं लेस्को में हूं। लेस्को च हुंदे आ? आ लेस्को वाले जेड़े बिजली वाले हुंदे आ? हां जी, लॉरल इलेक्ट्रिक सप्लाई कंपनी। मतलब जेड़े तुसी बिल तुसी बहुते भेजदे आ? नहीं, हमारा वो है ग्रिड कंस्ट्रक्शन का है, वैसे एलएसको का ही डिपार्टमेंट है। क्या दई है ना? जी जी। तुसी सीनियर हो? हां जी, मैं डिविजनल अकाउंट ऑफिसर हूं। ਉਹਨੇ ਇਹਨਾਂ ਨੂੰ ਕਹੀਓ ਬਿਜਲੀ ਵਾਲਿਆਂ ਨੂੰ ਖਾਨਾ ਖਰਾਬ, ਜਿੰਨੇ ਮੈਨੂੰ ਬਿੱਲ ਭੇਜਿਆ ਤੁਸੀਂ ਨਹੀਂ ਭੇਜਿਆ ਨਾ, ਜਿੰਨੇ ਭੇਜਿਆ ਉਹਨੂੰ ਕਹਿ ਰਹੀ ਆ। ਉਹਨੇ ਮੈਨੂੰ ਇਹਨਾਂ ਬਿੱਲ ਭੇਜਦਾ, ਇਹਨਾਂ ਬਿੱਲ ਭੇਜਦਾ, ਸਿਰਫ ਇੱਕ ਨਿੱਕਾ ਜਿਹਾ ਏਸੀ ਮੇਰਾ ਚੱਲਦਾ ਵਾ। ਨਹੀਂ, ਅਦਾਰੇ ਦਾ ਕੋਈ ਕਸੂਰ ਨਹੀਂ, ਬਸ ਗਵਰਨਮੈਂਟ ਦਾ ਕਸੂਰ ਹੈ, ਜਿਨ੍ਹਾਂ ਨੇ ਪ੍ਰਾਈਵੇਟ ਪ੍ਰੋਜੈਕਟ ਲਗਾਏ ਆ, ਗਵਰਨਮੈਂਟ ਦੇ ਪ੍ਰੋਜੈਕਟ ਲਗਾਏ ਨਹੀਂ ਹੈ। ਹਾਈਡਲ ਪ੍ਰੋਜੈਕਟ ਹੋਤੇ ਤੋ ਸਸਤੀ ਬਿਜਲੀ ਪੈਦਾ ਹੋਣੀ ਸੀ, ਐਗਰੀਕਲਚਰ ਡਿਪਾਰਟਮੈਂਟ ਨੇ ਵੀ ਪ੍ਰਮੋਟ ਹੋਣਾ ਥਾ, ਤੋ ਵੋ ਉਸਕੀ ਤਰ੍ਹਾਂ ਤੋ ਵਜ੍ਹਾ ਹੀ ਨਹੀਂ ਦੀ। ਕਿਉਂ ਦੇ ਬਿੱਲ ਵੀ ਤੇ ਆਏ, ਉਹਨਾਂ ਬਾਰੇ ਸਸਤੀ ਸੀ, ਮੇਰੀ ਵਾਰੀ ਮਹਿੰਗੀ ਹੋ ਗਈ। ਉਹ ਚੋਰੀ ਕਰਦੇ ਹੋਣੇ ਨੇ। ਦੇਖੋ ਨਾ, ਇੰਨਾ ਬਿੱਲ ਆ ਗਿਆ, ਮੈਨੂੰ ਤੇ ਲੱਗਾ ਮੈਨੂੰ ਗੁਰਦਾ ਵੇਚਣਾ ਪੈਣਾ, ਫਿਰ ਰੱਬ ਕੀਤਾ ਬਚ ਬੁਚ ਗਿਆ ਗੁਰਦਾ ਮੇਰਾ। ਨਹੀਂ, ਅੱਗੋਂ ਨਹੀਂ ਬਚੇਗਾ ਮੇਰੇ, ਹਲ ਅੱਗੋਂ ਵੇਚਣਾ ਹੀ ਪਏਗਾ। ਅਗਲੇ ਮਹੀਨੇ ਵੇਚਣਾ ਹੀ ਪੈਣਾ, ਮੈਨੂੰ ਇਹੀ ਲੱਗ ਰਿਹਾ, ਕਿਉਂਕਿ ਹੋਰ ਬਿਜਲੀ ਮਹਿੰਗੀ ਹੁੰਦੀ ਜਾ ਰਹੀ ਹੈ ਨਾ, ਤੇ ਉਹਦੀ ਵਜ੍ਹਾ ਕਿ ਅੱਗੋਂ ਮਸਲਾ ਹੋਰ ਸੋਲਰ ਤੇ ਕਨਵਰਟ ਹੋ ਰਿਹਾ ਲੋਕ, ਤਾਂ ਉਸਕੀ ਵਜ੍ਹਾ ਸੇ ਸ਼ਾਇਦ। ਸੋਲਰ ਦਾ ਫਾਇਦਾ ਹੈਗਾ? हाँ, सोलर का ही सिस्टम ही सोलर का, क्योंकि बिजली प्राइवेट प्रोजेक्ट तो लैके लेंगे, आइडल तो नहीं होएगी, तो प्रोड्यूस करेंगे तो फिर वो प्राइवेट वाली पता है वो एग्रीमेंट किया हुआ है, उनको बिजली पैदा करे ना करे पैसे लेते जाना उन्होंने। एक और खबर सुनन च मेरे आई, जेडे सोलर आ प्लेटा एर तो यूनिट अगर मीटर ला लिए, यूनिट जमा होंगे उस जी जी, वो कोई टैक्स होगा कि अगर वो बिजली जो लेस्को को जाएगी तो फिर वो कुछ टैक्स लैन है। ਅਸੀਂ ਅਗਰ ਤੁਹਾਨੂੰ ਵੇਚਦੇ ਆ ਆਪਣੇ ਯੂਨਿਟ ਹੈ ਸੋਲਰ ਲਾ ਕੇ, ਪੈਸੇ ਮਿਲਣਗੇ? ਨਹੀਂ, ਪੈਸੇ ਮਿਲਣਗੇ ਪਰ ਉਹ ਲੈਸਕੋ ਟੈਕਸ ਵੀ ਕਟੇਗਾ ਨਾ, ਉਹ ਗਵਰਨਮੈਂਟ ਨੂੰ ਜਾਣਾ ਟੈਕਸ ਲੈਸਕੋ ਨੂੰ ਥੋੜਾ ਜਾਣਾ। ਮੈਂ ਕਹਿੰਦੀ ਮੀਟਰ ਹੀ ਨਹੀਂ ਲਵਾਉਣਾ, ਜ਼ਾਇਆ ਕਰ ਦੇਣਾ ਯੂਨਿਟ, ਮੈਂ ਟੈਕਸ ਨਹੀਂ ਦੇਣਾ, ਜ਼ਾਇਆ ਕਰ ਦੇਣਾ।
ਉਹ ਹੈ ਕਿ ਬੰਦਾ ਖੁਦ ਹੀ ਯੂਜ਼ ਕਰੇ ਜਾਂ ਉਨੀ ਸੋਲਰ ਪੈਨਲ ਲਵਾ ਲੈ ਜਿੰਨੀ ਆਪਣੀ ਕਪੈਸਿਟੀ ਦੀ ਜ਼ਰੂਰਤ ਹੈ। ਇਹ ਵੀ ਸਹੀ ਹੈ। ਚਲੋ ਇੱਕ ਸਵਾਲ ਦੇ ਰਹਾ ਸਰ, ਤੁਸੀਂ ਉਹਦਾ ਜਵਾਬ ਤੁਸੀਂ ਦੱਸਣਾ, ਆਪਣਾ ਕੌਮੀ ਦਰਖਤ ਕਿਹੜਾ ਵਾ? ਕੌਮੀ ਦਰਖਤ, ਕੌਮੀ ਦਰਖਤ ਮੁਸ਼ਕਿਲ ਹੀ ਪੁੱਛਿਆ, ਪਤਾ ਨਹੀਂ। ਬਾਕੀ ਕੌਮੀ ਸ਼ੈਵਾਂ ਦਾ ਤੇ ਸਾਰਿਆਂ ਨੂੰ ਪਤਾ ਹੋਣਾ, ਦਰਖਤ ਤਾਂ ਨਹੀਂ ਕਿਸੇ ਨੂੰ ਪਤਾ ਹੋਣਾ। ਨਹੀਂ ਪਤਾ। ਨਹੀਂ ਪਤਾ। ਅੱਛਾ, ਕੋਈ ਸ਼ੇਰ ਸੁਣਾਓਗੇ ਸਾਨੂੰ? ਨਹੀਂ, ਸ਼ੇਰ ਵੀ ਕੋਈ ਐਸਾ ਨਹੀਂ ਹੈ। ਪੈਗਾਮ ਦੇਣਾ ਚਾਹੁੰਦੇ ਹੋ? ਬਸ ਇਹ ਹਾਲਾਤ ਹੈ ਜੈਸੇ ਕਿ ਬਸ ਬੰਦੇ ਕੋ ਪਰੇਸ਼ਾਨੀ ਉਨੀ ਕਰਨਾ ਆਪਣੇ ਆਪ ਕੋ ਕਰਨਾ ਚਾਹੀਏ, ਜਿਨ ਹਾਲਾਤ ਮੇਂ ਵੀ ਹੋ ਸੀ ਹਾਲਾਤ ਮੇਂ ਬੰਦੇ ਕੋ ਆਪਣੇ ਆਪ ਕੋ ਯਾਨੀ ਕਾਇਲ ਕਰ ਲੈਣਾ ਚਾਹੀਏ ਕਿ ਜਿਸ ਜੈਸੇ ਵਸਾਇਲ ਹੈ ਉਸਕੇ ਅੰਦਰ ਰਹਿ ਕੇ ਖਰਚਾ ਕਰਨਾ ਚਾਹੀਏ ਬੰਦੇ ਕੋ, ਤਾਂ ਕਿ ਬਿਹਤਰ ਜ਼ਿੰਦਗੀ ਗੁਜ਼ਾਰ ਸਕੇ। ਵੀ ਸਹੀ ਆ। ਹਾਂ ਭਈਆ, ਇੰਨਾ ਬਿੱਲ ਆ ਜਾਂਦਾ ਬੰਦਾ ਦੋ ਘੰਟੇ ਬੰਦ ਕਰਦੇ ਸੀ, ਹੈ ਇਹ ਕਹਿਣਾ ਚਾਹ ਰਹੇ ਸੀ ਮੈਨੂੰ। ਬਹੁਤ ਸ਼ੁਕਰੀਆ ਜੀ, ਵਧੀਆ ਆ ਗਿਆ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਕੀ ਕਰਨ ਆਏ ਵੀਰੇ? ਸ਼ੋਪਿੰਗ ਕਰਨੇ। ਸ਼ੋਪਿੰਗ ਕਰਨ ਆਏ ਆ, ਕੀ ਖਰੀਦਿਆ? ਵਾਲਦਾ ਕੀ ਚੱਪਲ ਖਰੀਦਣੀ ਆ, ਔਰ ਦੋਸਤੋ ਕੇ ਸਾਥ ਸ਼ੋਪਿੰਗ ਕਰਨੇ ਆਏ ਆ। ਅੱਛਾ ਵੀਰੇ, ਇੱਧਰ ਦੇਖਣਾ ਹੈ, ਆਵਾਮ ਨੂੰ ਤੇ ਡਰਾ ਜ਼ਰਾ ਤੋਂ। ਅੱਛਾ, ਕੰਮ ਕੀ ਕਰਦੇ ਹੋ? ਕੰਮ ਜੋ ਜੇਰਾ ਮਿਲ ਜਾਏ ਉਹ ਕਰ ਲੈਂਦੇ ਆ। ਜੇਰਾ ਮਿਲ ਜਾਏ ਉਹ ਕਰ ਲੈਂਦੇ ਹੋ ਕੰਮ, ਚੰਗੀ ਗੱਲ। ਲੋੜਦੇ ਹੋ ਜੀ? ਲੋੜਦਾ। ਜੰਮਪਲ? ਜੰਮਪਲ ਲੋੜਦੀ ਹੈਗੀ ਹੈ, ਵੈਸੇ ਪਿੱਛੇ ਸੇ ਪਿਸ਼ਾਵਰ ਦੇ ਆ। ਪਿੱਛੋਂ ਪਿਸ਼ਾਵਰ ਦੇ ਹੋ? ਪਠਾਨ ਹੋ ਜੀ? ਪਠਾਨ ਹੈਗੇ ਆ। 1% ਵੀ ਪਠਾਨ ਨਹੀਂ ਲੱਗ ਰਿਹਾ ਤੁਸੀਂ? ਅਸੀਂ ਅਭੀ ਨਾ ਕਾਮ ਸੇ ਆਏ ਨਾ, ਇਸ ਲਈ ਨਹੀਂ ਤੁਹਾਨੂੰ ਲੱਗ ਰਿਹਾ। ਇਸ ਵਾਸਤੇ ਮੱਤ ਵੱਜੀ ਹੋਈ ਹੈ? ਹਾਂ, ਥੋੜੀ ਮੱਤ ਇਸ ਕੀ ਵਜ੍ਹਾ ਸੇ ਵੱਜੀ ਹੋਈ ਹੈ। ਅੱਛਾ, ਔਡਰ ਪਾਇਆ ਚੱਲ ਗਿਆ ਵਾ, ਆਪ ਹੀ ਪਹੁੰਚ ਗਏ ਸਹੀ ਜਗ੍ਹਾ ਤੇ ਕਿ ਮੱਤ ਵੱਜੀ ਹੋਈ ਆ। ਅੱਛਾ ਚਲੋ, ਮੇਰਾ ਇੱਕ ਸਵਾਲ ਦੇਣਾ, ਉਹਦਾ ਜਵਾਬ ਤੁਸੀਂ ਦੱਸਣਾ ਵਾ, ਪਾਕਿਸਤਾਨ ਦਾ ਕੌਮੀ ਦਰਖਤ ਕਿਹੜਾ ਵਾ? ਪਾਕਿਸਤਾਨ ਕਾ ਕੌਮੀ ਦਰਖਤ ਸ਼ਾਇਦ ਹੈਗਾ ਯੇ, ਇਸਕਾ ਨੀਮ ਕੇ ਪੱਤੇ ਕਾ, ਜਿਹੜੇ ਕਰਤੋਨੇ ਲੱਗੇ ਹੁੰਦੇ ਕੌਮੀ ਆ। ਹਾਂ ਵਹੀ। ਹਾਂ, ਮੈਨੂੰ ਪਤਾ ਸੀ ਕਰਤੋਨੇ ਆ, ਤਾਂ ਕੀ ਇਹਨੇ ਜਾਣਾ ਵੇ, ਉਹ ਨਹੀਂ ਹੈ ਦਰਖਤ। ਤਾਂ ਕਿਹੜਾ ਹੈਗਾ ਤੁਸੀਂ ਦੱਸ ਦਿਓ, ਕਿਹੜੇ ਪ੍ਰੋਗਰਾਮ ਦੇ ਐਂਡ ਤੇ ਦੱਸਾਂਗੀ। ਤਾਂ ਤੁਸੀਂ ਗਿਫਟ ਦੋਗੇ ਕਿ ਨਹੀਂ? ਅੱਛਾ, ਦਰਖਤ ਦਾ ਨਾਮ ਦੱਸ ਕੌਮੀ, ਮੈਂ ਸੱਚੀ ਮੁੱਚੀ ਗਿਫਟ ਦੇਵਾਂਗੀ, ਪੱਲੇ ਉਹ ਦੇਵਾਂਗੀ। ਮੈਨੇ ਕਭੀ ਜ਼ਰਾਤ ਪੜ੍ਹੀ ਨਹੀਂ, ਮੈਨੇ ਸ਼ੌਕ ਨਹੀਂ ਹੈਗਾ ਜ਼ਰਾਤ ਕਾ, ਕਭੀ ਦਰਖਤ ਵਗੈਰਾ ਕਾ। ਮੈਂ ਵੀ ਦਰਖਤ ਜਾ ਕੇ ਪੜ੍ਹੇ ਨਹੀਂ ਆ ਵੀਰੇ, ਹੈ ਨਾ, ਮੈਨੂੰ ਫਿਰ ਵੀ ਨੌਲੇਜ ਆ। ਤੁਸੀਂ ਤਾਂ ਸ਼ਕਲ ਸੀ ਪੜ੍ਹੀ ਲਿਖੀ ਲੱਗ ਰਹੀ ਹੋ, ਹਮ ਕਿੱਧਰ, ਹਮ ਤਾਂ ਮਾਰੇ। ਕਿੰਨਾ ਵਧੀਆ ਵਾ, ਪਹਿਚਾਣ ਹੀ ਗਿਆ। ਅੱਛਾ, ਕੋਈ ਸ਼ੇਰ ਜਾਂ ਗਾਣਾ? ਨਹੀਂ, ਇਨ ਚੀਜ਼ ਕਾ ਸ਼ੌਕ ਹੀ ਨਹੀਂ ਹੈਗਾ, ਨਾ ਸ਼ੇਰ ਦਾ ਨਾ ਗਾਣੇ ਕਾ। ਨਹੀਂ ਸੁਣਾਇਆ? ਨਹੀਂ, ਸ਼ੇਰ ਹੈ ਇੱਕ, ਸਮੁੰਦਰ ਜੈਸਾ ਰੁਤਬਾ ਰੱਖੋ, ਇਹ ਛੋਟੀ ਛੋਟੀ ਨਦੀਆਂ ਖੁਦ ਆਤੀ ਹੈ ਮਿਲਨੇ। ਅਰੇ ਵਾਹ, ਕਦੀ ਕਿਸੇ ਨਾਲ ਪਿਆਰ ਕੀਤਾ? ਨਹੀਂ, ਕਭੀ ਕਿਸੇ ਕੇ ਸਾਥ ਪਿਆਰ ਨਹੀਂ ਕੀਤਾ। ਕਿਉਂ ਵੀਰੇ? ਬਸ ਸ਼ੌਕ ਹੀ ਨਹੀਂ ਹੈਗਾ, ਜਦ ਮਾਂ ਬਾਪ ਨੇ ਸ਼ਾਦੀ ਕਰ ਦੇਣੀ ਹੈ ਤਾਂ ਕੀ ਜ਼ਰੂਰਤ ਹੈਗੀ ਹੈ। ਵਧੀਆ ਗੱਲ ਆ, ਜ਼ਰੂਰਤ ਨਹੀਂ ਫਾਹ ਲੈਣ ਦੀ, ਹੈ ਨਾ, ਮਾਂ ਪਿਓ ਹੈਗੇ ਆ ਨਾ, ਜੇ ਬੋਧ ਮਹਿਸੂਸ ਹੋਵੇ ਕਿ ਨਹੀਂ ਜੀ ਕੋਈ ਹੋਣਾ ਚਾਹੀਦਾ, ਭਾਂਡੇ ਧੋ ਕੇ ਦੇਵੇ, ਕੋਈ ਰੋਟੀ ਪਕਾ ਕੇ ਦੇਵੇ, ਕੱਪੜੇ ਪ੍ਰੈਸ ਕਰਕੇ ਦੇਵੇ, ਹੈ ਨਾ, ਜੁੱਤੀਆਂ ਸਾਫ਼ ਕਰੇ, ਮਾਂ ਪਿਓ ਨੂੰ ਕੋ ਵਿਆਹ ਕਰ ਦਿਓ। ਹਾਂਜੀ, ਇਹੀ ਗੱਲ ਹੈਗੀ ਹੈ, ਆਪ ਜਲਦਬਾਜ਼ੀ ਨਹੀਂ ਕਰਨੀ। ਹਾਂ, ਖੁਦ ਆਪ ਹੁਦਰੇ ਹੁੰਦੇ ਆ ਨਾ ਜਲਦਬਾਜ਼ੀ 'ਚ, ਉਹ ਫਿਰ ਆਪ ਹੀ ਮਰਦੇ। ਮਹੀਨਾ ਹੀ ਗੁਜ਼ਰਤੇ ਉਨਕੀ ਸ਼ਾਦੀ ਮੇਂ, ਫਿਰ ਲੜਾਈਆਂ ਪੜ ਜਾਤੀ ਹੈਂ। ਕੁੱਟ ਪੈਂਦੀ ਆ ਬਕਾਇਦਾ ਕੁੱਟ, ਬੀਵੀ ਉਨਸੇ ਬਰਤਨ ਦੇ